ਜਾਵਾ ਵਿੱਚ ਨੈਸਟਡ ਇਫ ਤੇ ਟਰਨਰੀ ਆਪਰੇਟਰ ਦੇ ਸਪੋਕਨ ਟਿਊਟੋਰਿਅਲ ਵਿੱਚ ਤੁਹਾਡਾ ਸਵਾਗਤ ਹੈ। ਇਸ ਟਿਊਟੋਰਿਅਲ ਦੇ ਅੰਤ ਤੱਕ ਸਮਰੱਥ ਹੋ ਜਾਵੋਗੇ ਨੈਸਟਡ ਇਫ ਸਟੇਟਮੈਂਟ ਤੇ ਟਰਨਰੀ ਆਪਰੇਟਰਸ ਦੀ ਵਿਆਖਿਆ ਕਰਨ ਵਿੱਚ ਤੇ ਇੱਕ ਜਾਵਾ ਪ੍ਰੋਗਰਾਮ ਵਿੱਚ ਉਨ੍ਹਾਂ ਦਾ ਪ੍ਰਯੋਗ ਕਰਨ ਵਿੱਚ। ਇਸ ਟਿਊਟੋਰਿਅਲ ਲਈ ਅਸੀਂ ਪ੍ਰਯੋਗ ਕਰਾਂਗੇ ਉਬੁੰਟੂ 11.10 JDK 1.6 ਤੇ ਇਕਲਿਪਸ IDE 3.7 ਇਸ ਟਿਊਟੋਰਿਅਲ ਲਈ ਗਿਆਨ ਹੋਣਾ ਚਾਹੀਦਾ ਹੈ ਰਿਲੇਸ਼ਨਲ ਤੇ ਲੌਜੀਕਲ ਆਪਰੇਟਰਸ ਦਾ ਤੇ if else ਕੰਟਰੋਲ ਫਲੋ ਸਟੇਟਮੈਂਟ ਦੀ ਵਰਤੋਂ ਦਾ। ਜੇਕਰ ਅਜਿਹਾ ਨਹੀਂ ਹੈ ਤਾਂ ਸਾਡੀ ਇਸ ਵੈਬਸਾਈਟ ਉੱਤੇ ਜਾਓ। ਨੈਸਟਡ ਇਫ ਸਟੇਟਮੈਂਟ ਇੱਕ if ਸਟੇਟਮੈਂਟ ਦੇ ਅੰਦਰ ਦੂਜੀ if ਸਟੇਟਮੈਂਟ ਨੈਸਟਡ ਇਫ ਸਟੇਟਮੈਂਟ ਕਹਾਉਂਦੀ ਹੈ। ਹੁਣ ਨੈਸਟਡ ਇਫ ਸਟੇਟਮੈਂਟ ਲਿਖਣ ਲਈ ਸਿੰਟੈਕਸ ਨੂੰ ਵੇਖਦੇ ਹਾਂ। ਜੇਕਰ ਕੰਡੀਸ਼ਨ 1 ਟਰੂ ਹੈ ਤਾਂ ਪ੍ਰੋਗਰਾਮ ਕੰਡੀਸ਼ਨ 2 ਲਈ ਜਾਂਚ ਕਰਦਾ ਹੈ। ਕੰਡੀਸ਼ਨ 2 ਦੂਜੇ if ਸਟੇਟਮੈਂਟ ਦਾ ਪ੍ਰਯੋਗ ਕਰਕੇ ਦਿੱਤੀ ਜਾਂਦੀ ਹੈ। ਜੇਕਰ ਕੰਡੀਸ਼ਨ 2 ਟਰੂ ਹੈ ਪ੍ਰੋਗਰਾਮ ਸਟੇਟਮੈਂਟ ਜਾਂ ਬਲਾਕ 1 ਨੂੰ ਚਲਾਉਂਦਾ ਹੈ, ਨਹੀਂ ਤਾਂ ਇਹ ਸਟੇਟਮੈਂਟ ਜਾਂ ਬਲਾਕ 2 ਨੂੰ ਚਲਾਉਂਦਾ ਹੈ। ਜੇਕਰ ਕੰਡੀਸ਼ਨ 1 ਫਾਲਸ ਹੈ ਤਾਂ ਪ੍ਰੋਗਰਾਮ ਕੰਡੀਸ਼ਨ 2 ਦੀ ਜਾਂਚ ਨਹੀਂ ਕਰੇਗਾ। ਇਸ ਦੀ ਬਜਾਏ ਸਿੱਧੇ else ਸਟੇਟਮੈਂਟ ਯਾਨੀ ਬਲਾਕ 3 ਉੱਤੇ ਜਾਵੇਗਾ। ਹੁਣ ਇਸਨੂੰ ਬਿਹਤਰ ਸਮਝਣ ਲਈ ਇੱਕ ਉਦਾਹਰਨ ਲੈਂਦੇ ਹਾਂ। ਸਾਡੇ ਕੋਲ ਬਾਕੀ ਕੋਡ ਲਈ ਜ਼ਰੂਰੀ ਇਕਲਿਪਸ IDE ਅਤੇ ਸਕੇਲੇਟਨ ਹੈ। ਅਸੀਂ ਇੱਕ ਕਲਾਸ ਨੈਸਟਡਿਫਡੇਮੋ ਬਣਾਇਆ ਹੈ ਅਤੇ ਇਸ ਨੂੰ ਮੇਨ ਮੇਥਡ ਵਿੱਚ ਜੋੜ ਦਿੱਤਾ ਹੈ। ਅਸੀਂ ਜਾਂਚ ਕਰਾਂਗੇ ਦਿੱਤੀ ਹੋਈ ਗਿਣਤੀ ਇੱਕ ਇਵਨ ਗਿਣਤੀ ਹੈ ਜਾਂ ਇੱਕ ਓਡ ਗਿਣਤੀ ਹੈ। ਅਸੀਂ ਨੈਸਟਡ ਇਫ ਦੀ ਵਰਤੋਂ ਕਰਕੇ ਰਿਣਾਤਮਕ ਸੰਖਿਆਵਾਂ ਨੂੰ ਹੈਂਡਲ ਕਰਾਂਗੇ। ਇਸ ਲਈ ਮੇਨ ਮੇਥਡ ਦੇ ਅੰਦਰ ਟਾਈਪ ਕਰੋ ਇੰਟ n is equal to -5। ਅਸੀਂ ਨੈਗੇਟਿਵ ਗਿਣਤੀ ਨੂੰ ਸਟੋਰ ਕਰਨ ਲਈ ਵੇਰਿਏਬਲ n ਬਣਾ ਲਿਆ ਹੈ। ਹੁਣ ਅਸੀਂ if ਕੰਡੀਸ਼ਨ ਲਿਖਾਂਗੇ। ਅਗਲੀ ਲਾਈਨ ਵਿੱਚ ਟਾਈਪ ਕਰੋ if n ਲੈਸ ਥਾਨ 0 ਬਰੈਕੇਟ ਵਿੱਚ ਕਰਲੀ ਬਰੈਕੇਟ ਖੋਲੋ ਏੰਟਰ ਦਬਾਓ। ਸਿਸਟਮ ਡੋਟ ਆਉਟ ਡੋਟ ਪ੍ਰਿੰਟਲਨ ਬਰੈਕੇਟਸ ਅਤੇ ਡਬਲ ਕੋਟਸ ਦੇ ਅੰਦਰ ਨੈਗੇਟਿਵ ਨੰਬਰ। ਅਸੀਂ ਪਹਿਲਾਂ ਵੇਖਦੇ ਹਾਂ ਕਿ ਗਿਣਤੀ ਇੱਕ ਨੈਗੇਟਿਵ ਗਿਣਤੀ ਹੈ। ਜੇਕਰ ਹਾਂ ਤਾਂ ਅਸੀਂ ਇਵਨ ਅਤੇ ਓਡ ਲਈ ਜਾਂਚ ਨਹੀਂ ਕਰਾਂਗੇ। ਜੇਕਰ ਗਿਣਤੀ ਨੈਗੇਟਿਵ ਨਹੀਂ ਹੈ ਤਾਂ ਅਸੀਂ ਇਵਨ ਅਤੇ ਓਡ ਲਈ ਜਾਂਚ ਕਰਾਂਗੇ। ਅਗਲੀ ਲਾਈਨ ਵਿੱਚ ਟਾਈਪ ਕਰੋ else ਕਰਲੀ ਬਰੈਕੇਟਸ ਏੰਟਰ ਦਬਾਓ। ਹੁਣ ਜੇਕਰ ਐਕਸੀਕਿਊਸ਼ਨ else ਭਾਗ ਉੱਤੇ ਆ ਗਿਆ ਹੈ ਇਸ ਦਾ ਮਤਲਬ ਹੈ ਕਿ ਗਿਣਤੀ ਗੈਰ ਰਿਣਾਤਮਕ ਹੈ। ਸੋ ਅਸੀਂ else ਭਾਗ ਦੇ ਅੰਦਰ ਇਵਨ ਜਾਂ ਓਡ ਲਈ ਜਾਂਚ ਕਰਾਂਗੇ। ਟਾਈਪ ਕਰੋ if n ਮੋਡੂਲਸ 2 ਡਬਲ ਇਕੁਅਲ ਟੂ 0 ਬਰੈਕੇਟ ਬੰਦ ਕਰੋ ਕਰਲੀ ਬਰੈਕੇਟ ਏੰਟਰ ਦਬਾਓ। ਸਿਸਟਮ ਡੋਟ ਆਉਟ ਡੋਟ ਪ੍ਰਿੰਟਲਨ ਇਵਨ ਨੰਬਰ ਬਰੈਕੇਟ ਵਿੱਚ। ਹੁਣ else ਭਾਗ else ਕਰਲੀ ਬਰੈਕੇਟ ਦੇ ਅੰਦਰ ਏੰਟਰ ਦਬਾਓ। ਟਾਈਪ ਕਰੋ ਸਿਸਟਮ ਡੋਟ ਆਉਟ ਡੋਟ ਪ੍ਰਿੰਟਲਨ ਬਰੈਕੇਟਸ ਵਿੱਚ ਓਡ ਨੰਬਰ। ਸੋ ਅਸੀਂ ਯਕੀਨੀ ਕਰਾਂਗੇ ਕਿ ਓਡ ਜਾਂ ਇਵਨ ਸੰਖਿਆਵਾਂ ਦੀ ਜਾਂਚ ਕਰਨ ਲਈ ਰਿਣਾਤਮਕ ਸੰਖਿਆਵਾਂ ਉੱਤੇ ਵਿਚਾਰ ਨਹੀਂ ਕੀਤਾ ਜਾਂਦਾ। ਹੁਣ ਅਸੀਂ ਚੱਲਣ ਵਾਲਾ ਕੋਡ ਵੇਖਦੇ ਹਾਂ। ਫਾਇਲ ਨੂੰ ਸੇਵ ਅਤੇ ਰਨ ਕਰੋ। ਸਾਨੂੰ ਆਉਟਪੁਟ ਦੇ ਰੂਪ ਵਿੱਚ ਨੈਗੇਟਿਵ ਗਿਣਤੀ ਪ੍ਰਾਪਤ ਹੁੰਦੀ ਹੈ। ਹੁਣ ਇੱਕ ਪੋਜਿਟਿਵ ਗਿਣਤੀ ਲੈਂਦੇ ਹਾਂ। n is equal to -5 ਨੂੰ n is equal to 5 ਵਿੱਚ ਬਦਲੋ। ਹੁਣ ਫਾਇਲ ਨੂੰ ਸੇਵ ਅਤੇ ਰਨ ਕਰੋ। ਜਿਵੇਂ ਕਿ ਅਸੀਂ ਵੇਖ ਸਕਦੇ ਹਾਂ ਆਉਟਪੁਟ ਆਸ਼ਾਨੁਸਾਰ ਓਡ ਨੰਬਰ ਹੈ। ਇੱਕ ਇਵਨ ਨੰਬਰ ਲੈਂਦੇ ਹਾਂ। n is equal to 5 ਨੂੰ n is equal to 10 ਵਿੱਚ ਬਦਲੋ। ਹੁਣ ਫਾਇਲ ਨੂੰ ਸੇਵ ਅਤੇ ਰਨ ਕਰੋ। ਜਿਵੇਂ ਕਿ ਅਸੀਂ ਵੇਖ ਸਕਦੇ ਹਾਂ ਆਉਟਪੁਟ ਆਸ਼ਾਨੁਸਾਰ ਇਵਨ ਨੰਬਰ ਹੈ। ਇੱਕ if ਸਟੇਟਮੈਂਟ ਅੰਦਰ ਦੂਜੇ ਨੂੰ ਸ਼ਾਮਲ ਕਰਨ ਦੀ ਇਹ ਪ੍ਰਕਿਰਿਆ ਨੈਸਟਡ if ਕਹਾਉਂਦੀ ਹੈ। ਨੈਸਟਿੰਗ ਕਰਨ ਦੀ ਕੋਈ ਸੀਮਾ ਨਹੀਂ ਹੈ, ਪਰ ਨੈਸਟਿੰਗ ਦਾ 3 ਸਤਰਾਂ ਤੋਂ ਅੱਗੇ ਨਾ ਵਧਣਾ ਇੱਕ ਚੰਗੀ ਪ੍ਰਕਿਰਿਆ ਹੈ। ਹੁਣ ਅਸੀਂ ਟਰਨਰੀ ਆਪਰੇਟਰ ਵੇਖਾਂਗੇ। ਪਹਿਲਾਂ ਮੈਂ ਮੇਨ ਮੇਥਡ ਨੂੰ ਹਟਾਉਂਦਾ ਹਾਂ। ਅਸੀਂ ਇੱਕ ਪ੍ਰੋਗਰਾਮ ਲਿਖਾਂਗੇ ਜੋ ਗਿਣਤੀ ਨੂੰ 2 ਨਾਲ ਵੰਡਦਾ ਹੈ। ਇਹ ਇੱਕ ਬਹੁਤ ਛੋਟਾ ਪ੍ਰੋਗਰਾਮ ਹੈ, ਪਰ ਸਮੱਸਿਆ ਓਡ ਸੰਖਿਆਵਾਂ ਨੂੰ ਵੰਡਣ ਵਿੱਚ ਆਉਂਦੀ ਹੈ। ਜਦੋਂ 7 2 ਨਾਲ ਵੰਡਿਆ ਜਾਂਦਾ ਹੈ ਤਾਂ ਸਾਨੂੰ 3 ਪ੍ਰਾਪਤ ਹੁੰਦਾ ਹੈ। ਪਰ ਕੀ ਹੁੰਦਾ ਹੈ ਜਦੋਂ ਅਸੀਂ ਨਤੀਜੇ ਨੂੰ ਰਾਉਂਡ ਆਫ ਕਰਦੇ ਹਾਂ, ਜਿਸ ਦਾ ਮਤਲਬ ਹੈ ਜਦੋਂ 7 ਨੂੰ 2 ਨਾਲ ਵੰਡਦੇ ਹਾਂ ਤਾਂ ਸਾਨੂੰ 4 ਪ੍ਰਾਪਤ ਹੁੰਦਾ ਹੈ, 3 ਨਹੀਂ। ਅਸੀਂ ਅਗਲੀ ਗਿਣਤੀ ਲੈਂਦੇ ਹਾਂ। ਅਸੀਂ ਵੇਖ ਸਕਦੇ ਹਾਂ ਪ੍ਰੋਗਰਾਮ ਕਿਵੇਂ ਲਿਖਦੇ ਹਾਂ।
ਮੇਨ ਮੇਥਡ ਦੇ ਅੰਦਰ ਵੇਖੋ, ਟਾਈਪ ਕਰੋ ਇੰਟ n, nHalf। ਅਸੀਂ n ਵਿੱਚ ਗਿਣਤੀ ਅਤੇ nHalf ਵਿੱਚ ਅੱਧੀ ਗਿਣਤੀ ਸਟੋਰ ਕਰਾਂਗੇ। ਅਗਲੀ ਲਾਇਨ ਵਿੱਚ ਟਾਈਪ ਕਰੋ n 5। ਅਗਲੀ ਲਾਇਨ ਵਿੱਚ ਟਾਈਪ ਕਰੋ ਆਈਐਫ n ਮੋਡੂਲਸ 2 0 ਬਰੈਕੇਟਸ ਦੇ ਅੰਦਰ ਓਪਨ ਕਰਲੀ ਬਰੈਕੇਟ, enter ਦਬਾਓ। ਟਾਈਪ ਕਰੋ nHalf n/2 ਕਰਲੀ ਬਰੈਕੇਟ ਬੰਦ। ਹੁਣ ਏਲਸੇ ਭਾਗ, else nHalf n+1 ਬਰੈਕੇਟ ਅੰਦਰ ਡਿਵਾਈਡਡ ਬਾਈ 2 ਕਲੋਜ ਕਰਲੀ ਬਰੈਕੇਟ। ਅਸੀਂ ਜਾਂਚ ਕਰਦੇ ਹਾਂ ਕਿ ਕੀ ਗਿਣਤੀ ਇਵਨ ਹੈ ਜਾਂ ਓਡ ਅਤੇ ਉਸਦੇ ਅਨੁਸਾਰ ਵਿਭਾਜਨ ਕਰਦੇ ਹਾਂ। ਹੁਣ ਚੱਲੇ ਪ੍ਰੋਗਰਾਮ ਨੂੰ ਦੇਖਣ ਲਈ ਇੱਕ ਪ੍ਰਿੰਟ ਸਟੇਟਮੇਂਟ ਜੋੜਦੇ ਹਾਂ। ਸੋ ਟਾਈਪ ਕਰੋ ਸਿਸਟਮ ਡੋਟ ਆਉਟ ਡੋਟ ਪ੍ਰਿੰਟਲਨ nHalf ਬਰੈਕੇਟ ਅੰਦਰ। ਹੁਣ ਫਾਇਲ ਨੂੰ ਸੇਵ ਅਤੇ ਰਨ ਕਰੋ। ਅਸੀਂ ਵੇਖ ਸਕਦੇ ਹਾਂ ਕਿ ਸਾਡਾ ਉਦੇਸ਼ ਪੂਰਾ ਹੋ ਗਿਆ ਹੈ। ਸਾਨੂੰ ਆਉਟਪੁਟ ਵਿੱਚ 3 ਪ੍ਰਾਪਤ ਹੁੰਦਾ ਹੈ, 2 ਨਹੀਂ। ਪਰ ਜੇਕਰ ਅਸੀਂ ਧਿਆਨ ਦਿੰਦੇ ਹਾਂ ਤਾਂ ਸਭ ਕੁਝ ਜੋ ਅਸੀਂ ਕਰਦੇ ਹਾਂ ਇੱਕ ਕੰਡੀਸ਼ਨ ਦੇ ਆਧਾਰ ਉੱਤੇ ਵੇਰੀਏਬਲ ਦੀ ਵੈਲਿਊ ਸੈਟ ਕਰਨਾ ਹੈ। ਸਾਡੇ ਪ੍ਰੋਗਰਾਮ ਵਿੱਚ ਲੌਜਿਕ ਤੋਂ ਜ਼ਿਆਦਾ ਸਿੰਟੈਕਸ ਹੈ। ਇਹ ਤਦ ਹੁੰਦਾ ਹੈ ਜਦੋਂ ਟਰਨਰੀ ਆਪਰੇਟਰ ਕੋਡ ਨੂੰ ਸਧਾਰਨ ਬਣਾਉਂਦਾ ਹੈ। ਟਰਨਰੀ ਆਪਰੇਟਰ ਇੱਕ ਕੰਡੀਸ਼ਨਲ ਆਪਰੇਟਰ ਹੈ ਜੋ ਨੈਸਟਡ ਇਫ ਦੇ ਸਮਾਨ ਨਤੀਜਾ ਦਿੰਦਾ ਹੈ। ਇਹ ਇੱਕ ਲਘੂ ਸਿੰਟੈਕਸ ਪ੍ਰਦਾਨ ਕਰਦਾ ਹੈ ਅਤੇ ਇੱਕ ਕੁਐਸਚਨ ਮਾਰਕ ਦੁਆਰਾ ਦਿਖਾਇਆ ਜਾਂਦਾ ਹੈ। ਇਹ ਇੱਕ ਵਾਰ ਵਿੱਚ 3 ਆਪਰੈਂਡਸ ਲੈਂਦਾ ਹੈ। ਟਰਨਰੀ ਆਪਰੇਟਰ ਦੇ ਸਿੰਟੈਕਸ ਦੇ ਬਾਰੇ ਵਿੱਚ ਸਿੱਖਦੇ ਹਾਂ। ਐਕਸਪ੍ਰੈਸ਼ਨ ਉਹ ਕੰਡੀਸ਼ਨ ਹੈ ਜਿਸ ਦੀ ਜਾਂਚ ਕੀਤੀ ਜਾਣੀ ਹੈ। ਜੇਕਰ ਕੰਡੀਸ਼ਨ ਟਰੂ ਹੈ ਤਾਂ ਆਪਰੈਂਡ 1 ਵੇਰਿਏਬਲ ਨਤੀਜੇ ਦੀ ਵੈਲਿਊ ਹੈ। ਜੇਕਰ ਕੰਡੀਸ਼ਨ ਫਾਲਸ ਹੈ ਤਾਂ ਆਪਰੈਂਡ 2 ਉਹੀ ਵੈਲਿਊ ਹੈ। ਹੁਣ ਇਸ ਨੂੰ ਆਪਣੇ ਪ੍ਰੋਗਰਾਮ ਵਿੱਚ ਪ੍ਰਯੋਗ ਕਰਦੇ ਹਾਂ। ਪਹਿਲਾਂ ਅਸੀਂ if else ਸਟੇਟਮੇਂਟ ਹਟਾਉਂਦੇ ਹਾਂ। ਟਾਈਪ ਕਰੋ nHalf n ਮੋਡੂਲਸ 2 0 question mark n/2 ਕੋਲੋਨ ਬਰੈਕੇਟਸ ਵਿੱਚ n+1 ਡਿਵਾਈਡਡ ਬਾਈ 2 ਸੈਮੀਕੋਲੋਨ। ਇਹ ਸਟੇਟਮੇਂਟ ਆਉਂਦੀ ਹੈ ਜੇਕਰ n ਇਵਨ ਹੈ nHalf n/2 ਹੈ, ਨਹੀਂ ਤਾਂ ਇਹ n+1/2 ਹੈ। ਹੁਣ ਇਸ ਨੂੰ ਪ੍ਰਯੋਗ ਕਰਕੇ ਵੇਖਦੇ ਹਾਂ। ਫਾਇਲ ਨੂੰ ਸੇਵ ਅਤੇ ਰਨ ਕਰੋ। Ctrl S ਅਤੇ Ctrl F11 ਕੀਜ ਦਬਾਓ। ਜਿਵੇਂ ਕਿ ਅਸੀਂ ਵੇਖ ਸਕਦੇ ਹਾਂ ਆਉਟਪੁਟ ਆਸ਼ਾ ਅਨੁਸਾਰ ਹੈ। ਇਸ ਪ੍ਰਕਾਰ ਟਰਨਰੀ ਆਪਰੇਟਰ ਕੋਡ ਵਿੱਚ ਕਲੱਸਟਰ ਨੂੰ ਘੱਟ ਕਰਦਾ ਹੈ ਅਤੇ ਪੜ੍ਹਨ ਵਿੱਚ ਸੁਧਾਰ ਕਰਦਾ ਹੈ। ਅਸੀਂ ਇਸ ਟਿਊਟੋਰਿਅਲ ਦੇ ਅੰਤ ਉੱਤੇ ਆ ਗਏ ਹਾਂ। ਇਸ ਟਿਊਟੋਰਿਅਲ ਵਿੱਚ ਅਸੀਂ ਸਿੱਖਿਆ ਨੈਸਟਡ ਇਫ ਸਟੇਟਮੇਂਟ ਤੇ ਟਰਨਰੀ ਆਪਰੇਟਰ ਦੇ ਬਾਰੇ, ਇੱਕ ਜਾਵਾ ਪ੍ਰੋਗਰਾਮ ਵਿੱਚ ਨੈਸਟਡ ਇਫ ਸਟੇਟਮੇਂਟ ਅਤੇ ਟਰਨਰੀ ਆਪਰੇਟਰ ਦੇ ਬਾਰੇ। ਹੁਣ ਅਸੀਂ ਇੱਕ ਅਸਾਈਨਮੈਂਟ ਲੈਂਦੇ ਹਾਂ। ਨੈਸਟਡ ਇਫ ਅਤੇ ਟਰਨਰੀ ਆਪਰੇਟਰ ਇਸ ਉੱਤੇ ਜਾਵਾ ਪ੍ਰੋਗਰਾਮ ਲਿਖੋ। ਨੈਸਟਡ ਇਫ ਦੀ ਵਰਤੋ ਕਰਕੇ ਜਾਂਚ ਕਰੋ ਕਿ ਇਹ ਗਿਣਤੀ ਬਰਾਬਰ ਹੈ ਜਾਂ ਨਹੀਂ ਤੇ 11 ਦਾ ਮਲਟੀਪਲ ਹੈ ਜਾਂ ਨਹੀਂ। ਆਪਰੇਟਰ ਦਾ ਪ੍ਰਯੋਗ ਕਰਕੇ ਦਿੱਤੀਆਂ ਗਈਆਂ ਦੋ ਸੰਖਿਆਵਾਂ ਵਿੱਚੋਂ ਵੱਡੀ ਗਿਣਤੀ ਦੀ ਪਛਾਣ ਕਰੋ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਦੇ ਬਾਰੇ ਜ਼ਿਆਦਾ ਜਾਣਨ ਲਈ ਇਸ ਲਿੰਕ ਉੱਤੇ ਉਪਲੱਬਧ ਵੀਡੀਓ ਵੇਖੋ। ਇਹ ਸਪੋਕਨ ਟਿਊਟੋਰਿਅਲ ਪ੍ਰੋਜੇਕਟ ਨੂੰ ਸਾਰਾਂਸ਼ਿਤ ਕਰਦਾ ਹੈ। ਜੇਕਰ ਤੁਹਾਡੇ ਕੋਲ ਚੰਗੀ ਬੈਂਡਵਿਡਥ ਨਹੀਂ ਹੈ ਤਾਂ ਡਾਊਨਲੋਡ ਕਰਕੇ ਵੇਖ ਸਕਦੇ ਹੋ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਟੀਮ ਸਪੋਕਨ ਟਿਊਟੋਰਿਅਲਸ ਦੀ ਵਰਤੋਂ ਕਰਕੇ ਵਰਕਸ਼ਾਪਾਂ ਲਗਾਉਂਦੀ ਹੈ ਅਤੇ ਜੋ ਆਨਲਾਈਨ ਟੈਸਟ ਪਾਸ ਕਰਦੇ ਹਨ ਉਹਨਾਂ ਨੂੰ ਪ੍ਰਮਾਣ ਪੱਤਰ ਵੀ ਦਿੰਦੇ ਹਨ। ਜ਼ਿਆਦਾ ਜਾਣਕਾਰੀ ਲਈ contact@spokentutorial.org ਤੇ ਲਿਖੋ। ਸਪੋਕਨ ਟਿਊਟੋਰਿਅਲ ਪ੍ਰੋਜੇਕਟ ਟਾਕ ਟੂ ਅ ਟੀਚਰ ਪ੍ਰੋਜੇਕਟ ਦਾ ਹਿੱਸਾ ਹੈ। ਇਹ ਭਾਰਤ ਸਰਕਾਰ ਦੀ MHRD ਦੇ ਰਾਸ਼ਟਰੀ ਸਾਖਰਤਾ ਮਿਸ਼ਨ ਥ੍ਰੋ ICT ਰਾਹੀਂ ਸਪੋਰਟ ਕੀਤਾ ਗਿਆ ਹੈ। ਇਸ ਮਿਸ਼ਨ ਉੱਤੇ ਜ਼ਿਆਦਾ ਜਾਣਕਾਰੀ spoken-tutorial.org/nmeict-intro ਉੱਤੇ ਉਪਲੱਬਧ ਹੈ। ਇਹ ਸਕਰਿਪਟ ਹਰਮੀਤ ਸੰਧੂ ਦੁਆਰਾ ਅਨੁਵਾਦਿਤ ਹੈ। IIT ਬੰਬੇ ਵੱਲੋਂ ਮੈਂ ਹੁਣ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਧੰਨਵਾਦ।